ਲਓ ਜੀ, ਰੋਟੋਰੂਆ ਸ਼ਹਿਰ ਦੇ ਛੋਟੇ ਛੋਟੇ ਜਵਾਲਾਮੁਖੀ ਚੈੱਕ ਕਰੋ। ਇਹ ਛੋਟੇ ਛੋਟੇ ਮੱਡ ਪੂਲਸ ਨੇ ਲੇਕ ਦੇ ਦੁਆਲੇ, ਅਤੇ ਹਾਈਡਰੋਜਨ ਸਲਫਾਈਡਸ ਨਿਕਲ ਰਹੇ ਹਨ, ਜਿਵੇਂ ਕਿ ਉਦਣ ਵੀ ਦੱਸਿਆ ਸੀ ਛੋਟੀ ਜਿਹੀ ਇੰਸਟਾ 'ਤੇ ਵੀਡੀਓ ਵਿੱਚ ਕਿ ਸਲਫਰ ਸਿਟੀ ਦੇ ਨਾਂ ਨਾਲ ਇਹ ਸ਼ਹਿਰ ਮਸ਼ਹੂਰ ਹੈ। ਸਲਫਰ ਦੀ ਸਮੈਲ ਆਉਂਦੀ ਰਹਿੰਦੀ ਹੈ, ਹਾਈਡਰੋਜਨ ਸਲਫਾਈਡਸ ਦਾ ਕੁਦਰਤੀ ਤੌਰ 'ਤੇ ਮਿਸ਼ਰਣ ਹੁੰਦਾ ਰਹਿੰਦਾ। ਇਹ ਕਿਉਂ ਹੁੰਦਾ ਅੱਜ ਤੱਕ ਸਾਇੰਟਿਸਟ ਨੂੰ ਪਤਾ ਨਹੀਂ ਲੱਗਿਆ, ਇਹਦੇ 'ਤੇ ਸਟੱਡੀ ਹਜੇ ਅੰਡਰ ਵੇ ਆ, ਕੁਛ ਕੁ ਸਾਲ ਹੋਰ ਲੱਗਣਗੇ ਇਹਦਾ ਜਵਾਬ ਆਉਣ 'ਚ, ਪਰ ਸ਼ਹਿਰ ਜ਼ਰੂਰ ਚੈੱਕ ਕਰਿਓ ਕਦੇ ਆ ਕੇ। ਉਹ ਲੈ ਕੇ ਨਾ ਕਿਨਾਰੇ ਤੋਂ ਮੇਰੇ ਖਿਆਲ ਕੁਛ ਕੁ ਸਕਿਉਰਿਟੀ ਜਮ੍ਹਾਂ ਕਰਾਉਣੀ ਪੈਂਦੀ ਹੈ, ਕੁਛ ਕੁ ਸੌ ਡਾਲਰ। ਉਹ ਕਿਨਾਰੇ ਤੱਕ ਜਾ ਸਕਦੇ ਹੋ, ਬਹੁਤ ਦੂਰ ਹੈ ਇਹ, ਕੈਮਰੇ ਨੇੜੇ ਲੱਗ ਰਿਹਾ। ਅੱਗੇ ਆਊਗਾ ਡੈਜ਼ਰਟ ਰੋਡ, ਉਹ ਇੱਕ ਕਾਇੰਡ ਆਫ ਫੇਮਸ ਜਿਹਾ ਸਪੋਟ ਹੈ ਨਿਊਜ਼ੀਲੈਂਡ ਦਾ, ਨੌਰਥ ਆਈਲੈਂਡ ਦਾ। ਉਹਦੇ ਤੋਂ ਹੁੰਦੇ ਹੋਏ ਜਾਵਾਂਗੇ ਜੇ ਹਨੇਰਾ ਨਾ ਪਿਆ ਉਦੋਂ ਤੱਕ। ਇਹ ਲੇਕ ਦੀ ਇੱਕ ਖੂਬਸੂਰਤੀ ਹੈ, ਜਿੰਨੀ ਮਰਜ਼ੀ ਡੂੰਘਾ ਚਲੇ ਜਾਓ ਤੁਸੀਂ, ਕਾਫੀ ਕਈ ਕਿਲੋਮੀਟਰ ਤੱਕ ਫੈਲੀ ਹੋਈ ਹੈ ਇਹ, ਪਰ ਤੁਸੀਂ ਇੰਨਾ ਸਾਫ਼ ਪਾਣੀ ਹੈ ਕਿ ਇਹਦੇ ਵਿੱਚ ਪੱਥਰ ਵੀ ਦੇਖਦੇ ਨੇ। ਇਹ ਤਾਂ 5-4 ਫੁੱਟ ਡੂੰਘਾ ਹੋਣਾ ਪਾਣੀ, 10 ਫੁੱਟ ਹੋਣਾ ਹੱਦ, ਚਲੋ ਮੇਰੇ ਵਰਗਾ ਤਾਂ ਡੁੱਬ ਨਹੀਂ ਸਕਦਾ ਵਿੱਚ। ਅਗਰ ਤੁਸੀਂ ਵਿਚਾਲੇ ਵੀ ਚਲੇ ਜਾਓ, ਉੱਥੇ ਵੀ ਇੰਨਾ ਸਾਫ਼ ਪਾਣੀ ਹੈ ਨਾ ਕਿ ਤੁਸੀਂ ਵਿੱਚ ਪਾਏ ਪੱਥਰ ਵੀ ਦੇਖ ਸਕਦੇ ਹੋ, ਦੇਖ ਸਕਦੇ ਨਿਊਜ਼ੀਲੈਂਡ ਦੇ ਲੋਕ ਕਿੰਨਾ ਪਿਆਰ ਕਰਦੇ ਨੇ ਆਪਣੇ ਇਨਵਾਇਰਮੈਂਟ ਨੂੰ ਅਤੇ ਪਾਣੀ ਨੂੰ। ਨਵੀਂ ਨਵੀਂ ਚੀਜ਼ਾਂ ਅੱਗੇ ਵੀ ਦਿਖਾਵਾਂਗੇ, ਪਰ ਲੇਟ ਬਹੁਤ ਹੋਊਗਾ ਅਤੇ ਗਾਹ ਵਧੀਆ ਜੀ, ਜਿਹੜੀ ਲੰਡੂ ਜੀ ਵਲੋਗਿੰਗ ਕਰਨੀ ਹੈ ਅੱਗੇ ਵਾਲੀਆਂ ਕਲਿਪਸ ਦੇ ਵਿੱਚ ਬਣਾਵਾਂਗੇ। ਚਲੋ ਜੀ ਮਿੱਤਰੋ, ਗਾਹ ਵਧੀਆ ਵਿਲਿੰਗਟਨ ਵੱਲ। ਇਹ ਹੈ ਟਾਪੂ ਦਾ ਨਜ਼ਾਰਾ, ਛੋਟਾ ਜਿਹਾ ਟਾਊਨ ਹੈ, ਸਿਰਫ ਲੇਕ ਸ਼ੋਰ 'ਤੇ ਵਸਿਆ ਹੋਇਆ, ਉੱਥੋਂ ਸ਼ੁਰੂ ਹੋ ਗਿਆ, 5-7 ਕਿਲੋਮੀਟਰ ਇੱਧਰ ਨੂੰ ਆਉਂਦਾ ਹੈ। ਇਹਨਾਂ ਮੈਨੂੰ ਤਾਂ ਇਹ ਦੇਖ ਕੇ ਹੀ ਲੱਗਦਾ ਜਿਵੇਂ ਫੂਡ ਸਟ੍ਰੀਟ ਹੁੰਦੀ ਹੈ ਕਿਸੇ ਸ਼ਹਿਰ 'ਚ, ਇਹ ਫਾਹਾ ਜਿਹਾ ਵੱਢਿਆ ਹੋਇਆ। ਪਹਿਲਾਂ ਬਰਗਰ ਕਿੰਗ ਆ ਗਿਆ, ਫਿਰ ਮੈਕਡੋਨਲਡ ਹੈ, ਅਸੀਂ ਪਹਿਲਾਂ ਮੀਲ ਲਈ ਆਪਣੀ ਇੱਥੋਂ ਕੈਫੇ 'ਤੇ, ਫਿਰ ਡਿਕਸੀ ਬਰਾਊਨਸ ਆ ਗਿਆ, ਉਹਦੇ ਥੱਲੇ ਹੀ ਕੌਫੀ ਕਲੱਬ ਹੈ, ਉਹ ਆਪਾਂ ਆਪਣਾ ਕੌਫੀ ਕੂਫੀ ਲਈ ਸਮਾਨ ਲਿਆ, ਨਾਲ ਹੀ ਫਿਰ ਡੋਮੀਨੋਜ਼ ਹੈ, ਸਬਵੇ ਅਤੇ KFC। ਜਿਵੇਂ ਫਾਹਾ ਜਿਹਾ ਨਹੀਂ ਵੱਢਿਆ ਹੁੰਦਾ ਫਟਾਫਟ ਛੋਟੇ ਸ਼ਹਿਰ ਦਾ, ਇਕੱਠਾ ਹੀ ਬਣਾ ਦਿਓ ਸਾਰਾ ਕੁਛ, ਉਹ ਕੰਮ ਕੀਤਾ ਹੋਇਆ ਇਹਨਾਂ ਨੇ। ਬਾਕੀ ਖੂਬਸੂਰਤ ਬਹੁਤ ਹੈ ਟਾਊਨ ਇਹ, ਕੁਆਇਟ ਵੀ ਬਹੁਤ ਹੈ, ਵਧੀਆ ਸਪੋਟ ਹੈ ਵੀਕਐਂਡ 'ਤੇ ਘੁੰਮਣ ਲਈ। It's a storming point. ਉਹ ਤੇਰੀ ਇੱਥੇ ਵਿਨੇਹਰੀ ਵਾਲਾ ਮਾਲ ਆ ਗਿਆ। What's that?